ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗੱਲ ਕੀਤੀ ਪਰਮਜੀਤ ਸਿੰਘ ਦੋਸਾਂਝ ਜੀ ਦੇ ਨਾਲ। ਉਹ ਨੇ ਜੀ ਸਟਾਰ ਫਾਰਮਰ ਆਫ ਕੈਲੀਫੋਰਨੀਆ। ਬੇਕਰਸਫੀਲਡ ਉਹਨਾਂ ਦੇ ਘਰ 'ਚ ਪੂਰੀ ਗੱਲਬਾਤ ਹੋਈ। ਉਹਨਾਂ ਦੀ ਸਕਸੈਸ ਸਟੋਰੀ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਸੁਣਦੇ ਉਹਨਾਂ ਦੇ ਇੰਟਰਵਿਊ ਤੇ ਫਿਰ ਡਿਸਕਸ ਕਰਦੇ ਕਿ ਆਪਾਂ ਕੀ ਸਿੱਖਿਆ। ਜ਼ਿੰਦਗੀ ਰੱਖੀ ਆ ਜ਼ਿੰਦਾਬਾਦ ਯਾਰਾਂ ਨੇ, ਦਿਲਦਾਰੀ ਰੱਖੀ ਆ ਆਬਾਦ ਯਾਰਾਂ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਨੀ ਬੱਬਰ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਫੇਸ ਟੂ ਫੇਸ ਅੰਡਰ ਕਿਮੀ ਵਰਮਾ ਪ੍ਰੋਡਕਸ਼ਨਸ। ਔਰ ਜਿਸ ਸ਼ਖਸੀਅਤ ਨਾਲ ਤੁਹਾਨੂੰ ਮਿਲਾਉਣਾ ਹੈ, ਹੀ ਇਜ਼ ਵਨ ਆਫ ਮਾਈ ਆਈਡਲਸ, ਹੀ ਇਜ਼ ਅ ਮੈਨ ਆਈ ਫੋਲੋਡ। ਉਹਨਾਂ ਵਾਸਤੇ ਮੈਂ ਇਹੀ ਚਾਰ ਲਾਈਨਾਂ ਕਹਿ ਸਕਦਾ ਕਿ ਤੂੰ ਪਲਕਾਂ ਵਿਛਾਈਆਂ ਅਸੀਂ ਤੁਰੇ ਜਿਹੜੇ ਰਾਹ, ਆਇਆ ਜ਼ਿੰਦਗੀ 'ਚ ਰੱਬ ਦਾ ਮਹਿਮਾਨ ਬਣ ਕੇ। ਬਾਪੂ ਦਸਾਂਝ ਜੇ ਨਾ ਹੁੰਦਾ, ਸਨੀ ਬੱਬਰ ਵੀ ਨਾ ਹੁੰਦਾ, ਜਿਉਣਾ ਰਹਿ ਗਿਆ ਹੈ ਤੇਰਾ ਅਹਿਸਾਨ ਬਣ ਕੇ। ਦੋਸਤੋ ਅੱਜ ਗੱਲਬਾਤ ਹੋਏਗੀ ਦ ਵੈਲ ਰਨਾਊਂਡ ਐਗਰੀਕਲਚਰ ਕਿੰਗ ਪਰਮਜੀਤ ਦੋਸਾਂਝ ਹੋਣਾ ਦੇ ਨਾਲ। ਬੇਕਰਸਫੀਲਡ ਦੇ ਵਿੱਚ ਪਿਛਲੇ ਕਾਫੀ ਅਰਸੇ ਤੋਂ ਰਹਿ ਰਹੇ ਆ। ਪਹਿਲਾਂ ਸਵਾਗਤ ਕਰਦੇ ਹਾਂ, ਬਾਕੀ ਗੱਲਬਾਤ ਲਾਈਫ ਜਰਨੀ ਦੀ ਫੇਰ ਕਰਦੇ ਹਾਂ। ਬਾਪੂ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਕਾਇਮ ਮੌਜ? ਬਿਲਕੁਲ ਕਾਇਮ। ਪੱਗ ਜੱਚ ਰਹੀ ਹੈ? ਚੜ੍ਹਦੀ ਕਲਾ ਬਾਬਾ ਜੀ। ਔਰ ਅੱਜ ਜਿੱਥੇ ਅਸੀਂ ਬੈਠੇ ਹਾਂ ਦੋਸਤੋ, ਮੈਂ ਦੱਸਣਾ ਚਾਹੁੰਦਾ ਦਿਸ ਇਜ਼ ਹਿਜ਼ ਹਾਊਸ। ਜਿੰਨਾ ਕੁ ਉਹਨਾਂ ਦਾ ਹੰਬਲ ਦਿਲ ਹੈ, ਜਿੰਨਾ ਕੁ ਧਨ ਜਿਗਰਾ ਰੱਖਦੇ ਆ, ਕਮਿਊਨਿਟੀ ਦੀ ਸੇਵਾ ਕਰਦੇ ਆ, ਹੀ ਇਜ਼ ਵਨ ਆਫ ਅ ਕਾਈਂਡ। ਬਾਪੂ ਜੀ ਸ਼ੁਰੂਆਤ ਕਰਦੇ ਚਾਈਲਡਹੁੱਡ ਤੋਂ। ਜ਼ਿੰਦਗੀ ਦੇ ਵਿੱਚ ਹਰ ਪੜਾਅ ਸਾਨੂੰ ਕੁਛ ਨਾ ਕੁਛ ਸਿਖਾਉਂਦਾ ਹੈ। ਚਾਈਲਡਹੁੱਡ ਦੀ ਉਹ ਕਿਹੜੀ ਮੈਮਰੀ ਜਿਹੜੀ ਅੱਜ ਵੀ ਪਰਮਜੀਤ ਦੋਸਾਂਝ ਹੁਣੀ ਯਾਦ ਕਰਦੇ ਆ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪ੍ਰੇਮ ਭਰੀ ਸਤਿ ਸ਼੍ਰੀ ਅਕਾਲ। ਐਂਡ ਮੇਰਾ ਜਨਮ ਪਿੰਡ ਖਟਕੜ ਕਲਾਂ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਹੋਇਆ। ਅਤੇ ਚਾਈਲਡਹੁੱਡ ਦੇ ਵਿੱਚ ਜਿਸ ਤਰ੍ਹਾਂ ਸਾਡੇ ਜਿਹੜਾ ਪਰਿਵਾਰ ਹੈ ਉਹ 1947 ਦੇ ਪਾਰਟੀਸ਼ਨ ਦੇ ਟਾਈਮ ਵੈਸਟਰਨ ਪੰਜਾਬ ਤੋਂ ਈਸਟਰਨ ਪੰਜਾਬ ਆ ਕੇ ਸੈਟਲ ਹੋਇਆ ਜੀ। ਅਤੇ ਉਹਨਾਂ ਨੇ ਜਿੰਨੀਆਂ ਵੀ ਸਟਰਗਲ ਕੀਤੀਆਂ ਜੀ, ਉਹਦੀ ਮੈਨੂੰ ਕਾਫੀ ਉਹਦੇ ਬਾਰੇ ਪਤਾ ਆ ਜੀ। ਅਤੇ ਉਹਨਾਂ ਨੇ ਉੱਥੋਂ ਮੈਨੂੰ ਕਾਫੀ ਹਾਰਡ ਕੰਮ ਕਰਨ ਦੀ ਜਿਹੜੀ ਪ੍ਰੇਰਨਾ ਮਿਲੀ ਆ ਵੀ ਕਿਸ ਤਰ੍ਹਾਂ ਸਾਡੇ ਫਾਦਰ ਹੁਣੀ ਜੀ ਉੱਪਰ ਦੇਖਣਾ ਵੀ ਤਾਰਾ ਚੜ੍ਹ ਗਿਆ ਅਤੇ ਚੁੱਪ ਕਰਕੇ ਬਹੁਤ ਲੈ ਕੇ ਤੁਰ ਪੈਣਾ। ਟਾਈਮਿੰਗ ਉਸ ਹਿਸਾਬ ਨਾਲ ਦੱਸਦੇ ਸੀ, ਉਸ ਟਾਈਮ ਨਾਲ ਦੱਸਦੇ ਸੀ ਜੀ। ਸੋ ਉਹਨਾਂ ਦੀ ਪ੍ਰੇਰਨਾ ਕਰਕੇ ਹੀ ਮੈਨੂੰ ਉਹਨਾਂ ਨਾਲ ਕੰਮ ਕਰਨ ਦੇ ਨਾਲ ਹੀ ਮੈਨੂੰ ਐਗਰੀਕਲਚਰ ਦੇ ਨਾਲ ਪੈਸ਼ਨ ਬਣ ਗਿਆ ਜੀ। ਐਗਰੀਕਲਚਰ ਬਿਕਮ ਮਾਈ ਪੈਸ਼ਨ। ਸੋ ਆਈ ਆਲਵੇਜ਼ ਐਗਰੀਕਲਚਰ ਨੂੰ ਮੈਂ ਬਹੁਤ ਲਾਈਕ ਕੀਤਾ। ਬਹੁਤ ਅੱਛੇ। ਔਰ ਐਗਰੀਕਲਚਰ ਦੀ ਬਾਪੂ ਜੀ ਆਪਾਂ ਗੱਲ ਕਰੀ, ਯੂ ਵਨ ਆਫ ਦ ਵੰਡਰਫੁਲ ਪਰਸਨੈਲਿਟੀਜ਼ ਆਈ ਕੈਨ ਸੇ ਇਨ ਕੈਲੀਫੋਰਨੀਆ। ਕਿਉਂਕਿ ਜਿਹੜਾ ਮਿਹਨਤ ਦੇ ਨਾਲ ਮੁਕਾਮ ਬਣਾਇਆ ਹੁੰਦਾ ਹੈ ਉਹਦਾ ਵੱਖਰਾ ਹੀ ਮਾਣ ਹੁੰਦਾ ਹੈ। ਬਿਲਕੁਲ। ਸ਼ੁਰੂਆਤ 20 ਏਕੜ ਤੋਂ ਕਰਕੇ ਅੱਜ ਸੈਂਕੜਿਆਂ ਦੇ ਵਿੱਚ ਹੈ। ਕਿਵੇਂ ਸ਼ਾਮ ਨੂੰ ਬੈਠ ਕੇ ਫਿਰ ਆਪਣੇ ਆਪ ਨੂੰ ਸੈਲਫ ਰਿਫਲੈਕਟ ਕਰਦੇ ਹੋ ਅੱਜ ਕਿੱਥੇ ਸੀ ਤੇ ਕਿੱਥੇ ਪਹੁੰਚ ਗਏ? ਵੱਡੀ ਰਿਫਲੈਕਸ਼ਨ ਤਾਂ ਇਹੀ ਆ ਵੀ ਤੁਹਾਡੇ ਮਨ ਦੇ ਵਿੱਚ ਜੋ ਵੀ ਤੁਸੀਂ ਕਰਨਾ ਮੰਗਦੇ ਆ ਜੀ, ਉਹਦਾ ਪੈਸ਼ਨ ਹੋਣਾ ਚਾਹੀਦਾ ਜੀ, ਵੀ ਤੁਸੀਂ ਉਹ ਚੀਜ਼ ਨੂੰ ਅਚੀਵ ਕਰ ਸਕਦੇ ਹੋ। ਬਿਲਕੁਲ। ਮੈਂ ਛੋਟੇ ਹੁੰਦੋਂ ਲੈ ਕੇ ਕਾਲਜ ਵੀ ਗਿਆ, ਯੂਨੀਵਰਸਿਟੀ ਵੀ ਗਿਆ ਜੀ। ਮੇਰੇ ਵਿੱਚ ਈਵਨ ਜਦੋਂ ਇੱਥੇ ਬੇਕਰਸਫੀਲਡ ਦੇ ਵਿੱਚ ਮੈਂ ਮੇਰੇ ਆਲਵੇਜ਼ ਤਮੰਨਾ ਹੁੰਦੀ ਸੀ ਜੀ ਵੀ ਆਈ ਵਾਂਟ ਟੂ ਬੀ ਦ ਲੈਂਡਲੋਰਡ। ਐਂਡ ਜਦੋਂ ਮੇਰੀ ਕੰਪਨੀ ਵਿੱਚ ਇੰਟਰਵਿਊ ਹੋਈ ਆ ਟਿਹੋਂ ਰੇਂਚ ਦੇ ਨਾਲ ਮੈਂ ਕੰਮ ਸ਼ੁਰੂ ਕੀਤਾ ਕਰਨਾ। ਬਾਪੂ ਤੁਸੀਂ ਇੰਡੀਆ PAU ਦੇ ਸਟੂਡੈਂਟ ਰਹੇ ਹੋ, ਇੱਥੇ ਆ ਕੇ ਤੁਸੀਂ UC ਡੇਵਿਸ ਐਨਰੋਲ ਕੀਤਾ। What was one difference that still you remember that you noticed when you came to United States? ਉਹ ਡਿਫਰੈਂਸ ਕੀ ਸੀ ਐਜ਼ ਅ ਸਟੂਡੈਂਟ? ਜਦੋਂ PAU ਤੋਂ ਬਾਅਦ ਸਾਡੀ ਮੈਰਿਜ ਹੋਈ, ਮੈਂ ਅਮਰੀਕਾ ਦੇ ਵਿੱਚ ਯੂਬਾ ਸਿਟੀ ਆਇਆ ਜੀ। ਯੂਬਾ ਸਿਟੀ ਫਾਰਮ ਦੇ ਵਿੱਚ ਕੰਮ ਕੀਤਾ ਜੀ। ਉਸ ਟਾਈਮ ਇੰਨੇ ਇੰਟਰਨੈਟ ਨਹੀਂ ਸੀ ਹੁੰਦੇ। ਸਾਨੂੰ ਇੰਨਾ ਪਤਾ ਸੀ ਵੀ UC ਡੇਵਿਸ ਐਗਰੀਕਲਚਰ ਸਕੂਲ ਹੈਗਾ ਜੀ, ਜਿਹੜਾ ਕਿ ਯੂਬਾ ਸਿਟੀ ਦੇ ਲਾਗੇ ਆ ਜੀ। ਸੋ ਜਦੋਂ ਮੈਂ ਡੇਵਿਸ ਦੇ ਵਿੱਚ ਅਸੀਂ ਵਿਜ਼ਿਟ ਕਰਨ ਗਏ ਹਾਂ ਅਤੇ ਅਸੀਂ ਇਸ ਤਰ੍ਹਾਂ, ਮੈਂ ਤਾਂ ਵਾਈਫ ਮੇਰੀ, ਮੈਂ ਲਾਇਸੈਂਸ ਉਸ ਦਿਨ ਪਹਿਲੀ ਵਾਰ ਲਿਆ ਸੀ ਗੱਡੀ ਦਾ ਲਾਇਸੈਂਸ ਲੈ ਕੇ ਅਸੀਂ ਫਸਟ ਡਰਾਈਵ ਵੈਂਟ ਟੂ UC ਡੇਵਿਸ। ਵਾਹ ਜੀ ਵਾਹ। ਅਸੀਂ ਆਪਣੀ ਪਾਰਕ ਦੇ ਵਿੱਚ ਕਾਰ ਖੜੀ ਕਰਕੇ ਤੁਰੇ ਜਾਂਦੇ ਹਾਂ, ਦੋ ਜਣੇ ਪੁੱਛਦੇ ਇੱਕ ਦੂਜੇ ਨੂੰ ਵੀ ਕਿੱਧਰ ਨੂੰ ਜਾਈਏ ਜੀ, ਵੀ ਰਜਿਸਟਰ ਆਫਿਸ ਕਿੱਧਰ ਜਾਈਏ ਜੀ। ਜਦੋਂ ਅਸੀਂ ਐਂਟਰ ਕੀਤੇ ਆ, ਮੈਨੂੰ ਇਸ ਤਰ੍ਹਾਂ ਪਹਿਲਾਂ ਫੀਲ ਹੋਇਆ ਕਿ ਮੈਂ PAU ਦੇ ਐਂਟਰ ਹੋ ਗਿਆ, ਕਿਉਂਕਿ ਜਿਹੜੀ PAU ਵਾਜ਼ ਐਕਚੁਅਲੀ ਮੇਡ ਐਗਜ਼ੈਕਟਲੀ ਲਾਈਕ UC ਡੇਵਿਸ। ਸੋ ਰਿਜ਼ੈਂਬਲੈਂਸ ਉਹੀ ਸੀ, ਵੈਰੀ ਰਿਜ਼ੈਂਬਲੈਂਸ ਹੋਈ ਸੀ ਜੀ। ਅਤੇ ਉਸ ਤਰ੍ਹਾਂ ਜਦੋਂ ਅਸੀਂ ਤੁਰੇ ਜਾਂਦੇ ਦੋ ਜਣੇ, ਇੱਕ ਬੰਦਾ ਬਾਈਸਾਈਕਲ 'ਤੇ ਗਿਆ, ਜਿਸ ਤਰ੍ਹਾਂ ਤੈਨੂੰ ਪਤਾ ਹੈ ਸਨੀ, ਤੂੰ ਵੀ UC ਡੇਵਿਸ ਗਿਆ ਵੀ UC ਡੇਵਿਸ ਦੇ ਵਿੱਚ 80% 90% ਸਟੂਡੈਂਟ ਬਾਈਸਾਈਕਲ 'ਤੇ ਜਾਂਦੇ ਆ। ਬਿਲਕੁਲ। ਅਤੇ ਉਹਨਾਂ ਨੇ ਜਦੋਂ ਮੁੰਡਾ ਲੰਘ ਕੇ ਗਿਆ, ਉਹਨੂੰ ਮੁੜ ਕੇ ਵਾਪਸ ਆ ਗਿਆ ਜੀ, ਕਹਿੰਦਾ ਤੇਰਾ ਨਾਂ ਪਰਮਜੀਤ ਨਹੀਂ ਹੈਗਾ।
ਪਛਾਣ ਲਿਆ ਤੁਹਾਨੂੰ? ਪਛਾਣ ਲਿਆ ਕਹਿੰਦਾ। ਅੱਛਾ। ਤੇ ਉਸ ਨੇ ਫਿਰ ਮੁੜ ਕੇ ਆ ਗਏ, ਉਹ ਫਿਰ ਸਾਨੂੰ ਇੱਕ ਦੂਜੇ ਨਾਲ ਗੱਲਬਾਤ ਕੀਤੀ। ਉਹਦਾ ਨਾਂ ਸੀ ਕਿਰਪਾਲ ਸਿੰਘ ਜੀ। PAU ਦੇ ਵਿੱਚ ਉਹ ਮੇਰੇ ਨਾਲ 1 ਸਾਲ ਅੱਗੇ ਸੀ। ਓ ਵਾਹ। ਪਰ ਅਸੀਂ ਹੋਸਟਲ ਵਿੱਚ ਇਕੱਠੇ ਰਹੇ ਹਾਂ। ਅੱਛਾ ਜੀ। ਉੱਥੋਂ ਮੇਰਾ ਫਿਰ UC ਡੇਵਿਸ ਨਾਲ ਹੋਰ ਕਨੈਕਸ਼ਨ ਵੱਧ ਗਿਆ ਵੀ ਸਕੂਲੇ ਜਾਣਾ ਚਾਹੀਦਾ। ਉਹਨੇ ਮੈਨੂੰ ਹੋਰ ਪ੍ਰੇਰਨਾ ਦਿੱਤੀ ਆ ਵੀ ਸਕੂਲੇ ਜਾਣਾ ਜ਼ਰੂਰੀ ਚੀਜ਼ ਹੈ ਜੀ। ਸੋ ਦੇਖ ਲਓ ਕਿੰਨਾ ਇਹ ਜ਼ਿੰਦਗੀ ਦੇ ਵਿੱਚ ਕਿੱਦਾਂ ਤੁਸੀਂ ਮਿਲਦੇ ਆ ਜੀ। ਤੇ ਉਸ ਬਟ ਜੇ ਤੁਸੀਂ ਯੂਨੀਵਰਸਿਟੀ ਨੂੰ ਦੇਖੋ, ਸਾਨੂੰ ਇਹ ਸੀ ਵੀ ਸਾਡਾ ਉੱਥੇ ਟ੍ਰਾਈਮੈਸਟਰ ਸਿਸਟਮ ਸੀ, ਇੱਥੇ ਕੁਆਟਰ ਸਿਸਟਮ। ਸਾਨੂੰ ਪਤਾ ਵੀ ਹੋਣਾ ਕੀ ਆ ਵੀ ਪਹਿਲਾਂ ਅਸੀਂ ਐਡਮਿਸ਼ਨ ਕਿੱਦਾਂ ਲੈਣੀ ਹੈ ਜੀ। ਸੋ ਐਡਮਿਸ਼ਨ ਬਾਬੇ ਨੇ ਦੇ ਦਿੱਤੀ ਜੀ। ਤੇ ਕਲਾਸਾਂ ਬੜੀਆਂ ਸੀ ਜੀ, ਸਟੱਡੀ ਹਾਰਡ ਸੀ। ਬਿਲਕੁਲ। ਤੇ ਕੰਮ ਵੀ ਤਾਂ ਹਾਰਡ ਹੀ ਹੈ, ਅੱਜ ਵੀ ਚੱਲ ਰਿਹਾ ਉਹੀ ਜ਼ਿੰਦਗੀ। ਹਾਂ ਯਾ ਦੂਸਰਾ UC ਦਾ ਇਹ ਡਿਫਰੈਂਸ ਸੀ ਵਰਸਸ PAU because I was married ਜੀ and I have a 6 months old son. ਵਾਹ। So the other responsibilities go with the study ਜੀ and ਆਪਣੇ ਪੜ੍ਹਾਈ ਦੇ ਨਾਲ ਨਾਲ। ਬਿਲਕੁਲ। So as a parent you are a student again back in resembling PAU ਐਗਰੀਕਲਚਰ ਦੇ ਸਟੂਡੈਂਟ ਬਣ ਗਏ ਤੇ ਲੈਂਡਲੋਰਡ ਦੀ ਤੁਸੀਂ ਗੱਲ ਪਹਿਲਾਂ ਕੀਤੀ ਹੈ। What was the first time you owned a piece of land in the United States? ਮੈਨੂੰ ਬੇਕਰਸਫੀਲਡ ਦੇ ਜੌਬ ਮਿਲੀ ਆ ਟਿਹੋਂ ਰੇਂਜ ਦੇ ਨਾਲ 1980 ਦੇ ਵਿੱਚ। ਸੋ ਮੈਂ ਬੇਕਰਸਫੀਲਡ ਮੂਵ ਹੋਇਆ 1980 ਦੇ ਵਿੱਚ ਜੀ। ਤੇ ਜਦੋਂ ਮੇਰੀ ਇੰਟਰਵਿਊ ਦੇ ਵਿੱਚ ਪ੍ਰਮੋਸ਼ਨ ਦੀ ਇੰਟਰਵਿਊ ਹੋਈ ਆਈ ਟੋਲਡ ਮਾਈ ਪ੍ਰੈਜ਼ੀਡੈਂਟ ਹੇ ਸਮਡੇ ਆਈ ਵਾਂਟ ਟੂ ਬੀ ਲੈਂਡਲੋਰਡ ਐਂਡ ਹੀ ਸਟਿਲ ਗਿਵ ਮੀ ਪ੍ਰਮੋਸ਼ਨ ਸਮ ਟਾਈਮ ਆਈ ਥਿੰਕ ਵੀ ਮੈਂ ਇਸ ਤਰ੍ਹਾਂ ਕਿਉਂ ਕਿਹਾ ਹੁਣ ਵੀ ਮੇਰੇ ਕੋਲ ਨਾ ਕੋਈ ਪੈਸਾ ਹੈਗਾ ਆਮ ਥਿੰਕਿੰਗ ਅਬਾਊਟ ਲੈਂਡਲੋਰਡ ਪਰ ਸੁਪਨਾ ਉਹੀ ਹੈ। ਸੁਪਨਾ ਉਹੀ ਆ। ਦੈਨ 81 ਦੇ ਵਿੱਚ ਵਾਹੀ ਮੇਰੀ ਯੂਨੀਵਰਸਿਟੀ ਗਈ ਹੋਈ ਸੀ ਤੇ ਅਸੀਂ ਮੇਰੇ ਕੋਲ $10,000 ਮੈਂ ਉੱਥੇ ਜਦੋਂ ਡੇਵਿਸ ਜਾਂਦਾ ਮੈਂ ਜੋੜਿਆ ਸੀ ਜੀ ਜੀ। ਸੋ ਇੱਥੇ ਜ਼ਮੀਨ $20 ਏਕੜ ਸੇਲ ਤੇ ਲੱਗੇ ਜੀ। ਤੋਂ ਮੈਂ ਉਹ 10,000 ਡਾਊਨ ਦੇ ਕੇ 20 ਏਕੜ ਦਾ ਸੌਦਾ ਕਰਿਆ ਵਿਦਆਊਟ ਆਸਕਿੰਗ ਐਨੀਬੋਡੀ ਐਲਸ। ਪਹਿਲਾ ਇਨੀਸ਼ੀਏਟਿਵ ਉਹ ਸੀਗਾ। $10,000 ਨਾਲ ਸ਼ੁਰੂਆਤ ਹੋਈ ਹੈ। ਔਰ ਮੈਂ ਆਡੀਅנס ਨੂੰ ਦੱਸਣਾ ਚਾਹੁੰਦਾ ਕਿ ਡਿਫਰੈਂਸ ਦੇਖ ਲਓ ਅੱਜ ਦੇ ਟਾਈਮ ਦੇ ਵਿੱਚ $10,000 ਮੈਨੂੰ ਤਾਂ ਲੱਗਦਾ ਨਹੀਂ ਬਾਪੂ ਜੀ ਫਾਰਮਿੰਗ 'ਚ ਕੁਛ ਆਉਂਦਾ ਹੋਊ। ਉਸ ਵੇਲੇ ਵੀ 10,000 ਦੇ ਨਾਲ ਜਿੱਦਾਂ ਜ਼ਮੀਨ ਲੈ ਲਈ ਪਰ ਮੈਨੂੰ ਇਹ ਨਹੀਂ ਪਤਾ ਮੈਂ ਇਹਨਾਂ ਕਰਨਾ ਕੀ ਆ। ਅੱਛਾ। ਜ਼ਮੀਨ ਤਾਂ ਮੈਂ ਲੈ ਲਈ ਮੈਂ ਓਪਨ ਲੈਂਡ ਕਪਾਹ ਉੱਤੇ ਬੀਜਣਾ ਕੁਝ ਬੀਜਣਾ ਕੋਈ ਨੌਲੇਜ ਹੈ ਨਹੀਂ ਜੀ ਵੀ ਜ਼ਮੀਨ ਦਾ ਸੌਦਾ ਤਾਂ ਕਰੇ ਆ ਤੂੰ। ਦੈਨ ਵੀ ਸਟਰਗਲ ਜੀ ਫॉर ਨੈਕਸਟ 7-8-10 years you know ਫਿਰ ਦੈਨ 83 ਦੇ ਵਿੱਚ ਦੈਨ I planted grapes. ਵਾਹ। But other thing happened, you know, I never take a single class in grapes. Achha ji. But then I choose to plant some fresh grapes. So that was an experiment, I'm sure. Experiment also. It was a very big experiment. Ji. So we made our own plants, own training, and own sort of system like irrigation system. So it was, you know, from 80 to like 89 time, it was basically developing that piece of land. It took us that many years. So you created a great foundation where Dosanjh Bros stand today. Yeah. You are firm in itself. Yes. Bapu ji, mera niji sawal hai. You're 4 brothers. Yes. How do you keep the unity of a family together? Family unity is very important. Ji. And is very hard to keep. Ji. And ਸਾਡੇ ਸਿਆਣਿਆਂ ਨੇ ਸਾਨੂੰ ਦੱਸਿਆ ਸੀ ਸਾਡੇ ਫਾਦਰ ਉਹਨਾਂ ਨੇ ਸਾਰਿਆਂ ਨੇ ਸਮਝਾਉਣਾ ਵੀ ਇਕੱਠੇ ਰਹਿਣਾ ਇਕੱਠੇ ਰਹਿ ਕੇ ਕਿੱਦਾਂ ਤਰੱਕੀ ਕਰ ਸਕਦੇ ਹਾਂ ਜੀ। ਐਂਡ ਐਜ਼ ਦ ਓਲਡੈਸਟ ਪਰਸਨ ਐਂਡ ਦ ਫਰਸਟ ਵਨ ਵੈਂਟ ਟੂ ਕਾਲਜ ਇਨ ਦ ਫੈਮਿਲੀ ਜੀ ਐਂਡ I suddenly become responsible and I need to take out my own out first to help them. ਮੈਨੂੰ ਮੇਰੇ ਚੋਂ ਮੈਂ ਕੱਢਣੀ ਮੈਂ ਆਪਣੇ ਮੈਂ ਕੱਢ ਕੇ that's the way to keep opportunity. You have to sacrifice your own choices to keep the family together. Yani there's a lot of sacrifice ਤੁਸੀਂ ਲਫ਼ਜ਼ ਮੈਂਸ਼ਨ ਕੀਤਾ to keep ਕਹਿੰਦੇ ਵੀ ਇਕੱਠ ਬੰਨਣਾ ਹੋਵੇ ਨਾ ਤਾਂ ਬੜੇ ਸੈਕਰੀਫਾਈਸ ਬੜੇ ਕੰਪਰੋਮਾਈਜ਼ ਕਰਨੇ ਪੈਂਦੇ ਆ। ਬਟ ਅੱਜ ਤੁਸੀਂ ਹੈਪੀ ਹੋ ਤੁਸੀਂ ਇਸ ਮੁਕਾਮ ਤੇ ਬੈਠੇ ਹੋ ਉਨਾ ਹੀ ਪਿਆਰ ਹੈ ਪਰਿਵਾਰ ਦੇ ਵਿੱਚ you have grandchildren, you have brothers love and all of that. So ਬਾਪੂ ਜੀ ਐਗਰੀਕਲਚਰ ਵੱਲ ਮੈਂ ਆਉਣਾ ਚਾਹੁੰਦਾ। ਬਾਪੂ ਜੀ ਗ੍ਰੇਪਸ ਲੈ ਲੈ ਪਹਿਲਾਂ 20 ਏਕੜ ਸ਼ੁਰੂਆਤ ਹੁੰਦੀ ਹੈ। You were saying you were blank minded, it was an experiment for you. ਪਰ ਅੱਜ ਗ੍ਰੇਪਸ ਵੀ ਨੇ ਬਦਾਮ ਵੀ ਨੇ ਹੋਰ ਤਰ੍ਹਾਂ ਦੀ ਖੇਤੀ ਵੀ ਕਰਦੇ ਹੋ। So what would you advise a young farmer what to look for? ਕਿਉਂਕਿ ਤੁਸੀਂ ਤਾਂ ਸ਼ੁਰੂਆਤ ਤੁਸੀਂ ਤਾਂ ਕਹਿ ਲਓ ਕੁੱਦ ਗਏ ਮੈਦਾਨ 'ਚ ਤੁਹਾਨੂੰ ਐਕਸਪੀਰੀਅੰਸ ਕੋਈ ਨਹੀਂ ਸੀਗਾ ਪਰ ਅੱਜ ਕੱਲ੍ਹ ਜ਼ਮਾਨਾ ਚੇਂਜ ਹੋ ਗਿਆ। ਯੰਗ ਫਾਰਮਰਸ ਨੂੰ ਕੀ ਐਡਵਾਈਸ ਦਿੰਦੇ ਹੋ? ਦੇਖੋ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਕਿ ਗਰੇਪਾਂ ਦੇ ਵਿੱਚ ਕੋਈ ਐਕਸਪੀਰੀਅੰਸ ਨਹੀਂ ਸੀ ਜੀ। ਜਦੋਂ ਟਿਹੌਨ ਦੇ ਵਾਲਿਆਂ ਨੇ ਮੈਨੂੰ ਹਾਇਰ ਕੀਤਾ ਟਿਹੌਨ ਰੇਂਜ ਕੰਪਨੀ ਨੇ ਦੇ ਹਾਇਰ ਮੀ ਟੂ ਟੇਕ ਦ ਟਰੀਜ਼ not the grapes. They have almost 14,000 acre of crops which was 7,000 grapes and 7,000 almonds.
So when I got promoted as a technical manager, they asked me to take care of grapes also. So my president told me, I told him, hey, मेरे को तो grape experience नहीं, वो कहता hire somebody. अच्छा. So I hired somebody to teach me go grapes. Wow. But other part is available ਹੈਗਾ ਤੁਸੀਂ University of California ਕੋ extension ਦੇ ਵਿੱਚ there are all kind of help available. ਜਦੋਂ ਮੈਂ ਹੁਣ ਡੇਵਿਸ ਤੋਂ ਗ੍ਰੈਜੂਏਟ ਹੋਇਆ ਸੀ ਮੈਨੂੰ ਪ੍ਰੋਫੈਸਰ ਸਾਰੇ ਉੱਥੇ ਜਾਣਦੇ ਸੀ ਮੇਰਾ ਗੁੱਡ ਕਨੈਕਸ਼ਨ ਸੀ ਮੇਰੇ ਅੰਦਰ ਵਿਲਿੰਗਨੈਸ ਸੀ ਟੂ ਲਰਨ ਸੋ ਜੇ ਤੁਹਾਡੇ ਵਿਲਿੰਗਨੈਸ ਟੂ ਲਰਨ ਹੈ ਤੁਸੀਂ ਉਸ ਚੀਜ਼ ਨੂੰ ਭਾਵੇਂ ਉਹਦੇ ਵਿੱਚ ਨਹੀਂ ਵੀ ਐਕਸਪੀਰੀਅੰਸ ਹੈਗਾ ਤੁਸੀਂ ਉਸ ਚੀਜ਼ ਨੂੰ ਟਾਪ ਨਾਚ ਤੇ ਕਰ ਸਕਦੇ ਆ ਪਰ ਯੂ ਨੀਡ ਟੂ ਹੈਵ ਵਿਲਿੰਗਨੈਸ ਟੂ ਹਾਰਡ ਵਰਕ ਸੋ ਦ ਪੈਸ਼ਨ ਟੂ ਲਰਨ ਵਾਸ ਆਲਵੇਜ਼ देयर ਜਿਹੜਾ ਲਰਨਿੰਗ ਪ੍ਰੋਸੈਸ ਅੱਜ ਵੀ ਕੰਟੀਨਿਊ ਕਰ ਰਿਹਾ ਹੈ ਬਿਲਕੁਲ ਕਰ ਰਿਹਾ ਅੱਜ ਦੇ ਜਿਹੜੇ ਫਾਰਮਰਸ ਯੰਗ ਫਾਰਮਰਸ ਨੇ ਜੇ ਮੰਨ ਲਓ ਦੋਸਾਂਝ ਸਾਹਿਬ ਨੂੰ ਨਾ ਮੋਰੇ ਕੋਈ ਐਡਵਾਈਸ ਮੇਨ ਦੇਣੀ ਪਵੇ ਜਿਹੜੀ ਮਿਸਟੇਕ ਤੁਸੀਂ ਕਹਿ ਲਓ ਦੁਹਰਾਉਣੀ ਨਹੀਂ ਚਾਹੁੰਦੇ ਉਹ ਕੀ ਹੋ ਸਕਦੀ ਹੈ ਵਾਟ ਇਜ਼ ਦ ਮੇਨ ਕਾਮਨ ਮਿਸਟੇਕ ਅ ਫਾਰਮਰ ਮੇਕਸ the main common mistake as a family farm make not a business farm make you know ये ਮੇਰੇ ਖਿਆਲ ਨਾਲ ਜਿੱਦਾਂ ਅਮਰੀਕਾ ਦੇ ਵਿੱਚ ਤੁਹਾਡਾ ਜਿਹੜਾ ਫਾਰਮਿੰਗ ਹੈ ਯੂ ਨੀਡ ਟੂ ਲੁੱਕ ਐਟ ਅ ਬਿਜ਼ਨਸ ਜੀ ਜਿਸ ਤਰ੍ਹਾਂ ਤੁਸੀਂ ਦੂਜਾ ਬਿਜ਼ਨਸ ਰਨ ਕਰਦੇ ਆ ਉਸੇ ਤਰ੍ਹਾਂ ਇਸ ਬਿਜ਼ਨਸ ਰਨ ਕਰੋ ਜੇ ਇਹਨੂੰ ਬਿਜ਼ਨਸ ਨਹੀਂ ਕਰਦੇ ਤੁਹਾਨੂੰ ਨਹੀਂ ਪਤਾ ਵੀ ਸਾਡਾ ਖਰਚਾ ਕੀ ਆ ਐਕਸਪੈਂਸ ਕੀ ਆ ਤੇ ਤੁਹਾਡੇ ਇਨਕਮ ਕੀ ਆ ਫਿਰ ਤੁਹਾਨੂੰ ਉਹਦੇ ਬਾਰੇ ਕੁਝ ਨਹੀਂ ਜਿੰਨੇ ਵੱਧ ਤੋਂ ਵੱਧ ਖਰਚਾ ਘੱਟ ਕਰਕੇ ਵੱਧ ਤੋਂ ਵੱਧ ਪ੍ਰੋਡਕਸ਼ਨ ਕਰਕੇ ਫਿਰ ਤੁਸੀਂ ਮੇਰੀ ਯੰਗ ਫਾਰਮਰ ਨੂੰ ਤੇ ਇਹੀ ਆ ਵੀ ਯੂ ਨੋ sometimes hard for new generation to work hard, not I'm saying hard, but it's take long hours, long days, because sometimes these plants does not have a weekend and does not have the day of the day. They work with sunlight. So you need to be prepared. If I had to work 7 days, I'm ready to work 7 days. If you want to work 5 days, you're ready to work 5 days. So you need to have that passion to look at the plants, not your own time. So you have willingness to work hard and put your time in. And you will be successful. ਬਾਬੂ ਜੀ ਮੇਰੇ ਹੁਣ ਗੱਲ ਟਾਈਮ ਦੀ ਆਪਾਂ ਕੀਤੀ ਹੈ ਮੇਰਾ ਇੱਕ ਨਿੱਜੀ ਸਵਾਲ ਹੋਰ ਹੈ ਸਮਾਂ ਜਿਹੜਾ ਪਰਿਵਾਰ ਨੂੰ ਵੀ ਇਨਸਾਨ ਨੇ ਦੇਣਾ ਹੈ when does farmer during the season we can talk any crop when does he has some time to rest and provide more family time sometimes does get short and but you know we always complain about the time there's 24 hours in a day but you can plan it bilkul and main thing is you have if you can plan it you can do it but like first generation when we came it was very hard because jo ਤੁਸੀਂ job ਵੀ ਕਰਦੇ ਆ ਤੁਸੀਂ ਆਪਣਾ business ਵੀ ਕਰਦੇ ਆ so it's get more harder if you already set up the system is there you had to run the system is to me it's just other way to justify to not in farming because we don't have enough time to spend the family. So basically we need to have set up your time for the kids' games, kids' times. You know, you can do all those things, but as long as you manage your time. ਬਾਬੂ ਜੀ ਐਗਰੀਕਲਚਰ ਦੀ ਵੀ ਗੱਲ ਹੋ ਗਈ ਫੈਮਿਲੀ ਵੀ ਕਰ ਲਈ ਹੁਣ ਥੋੜੀ ਰੰਗੀਨ ਮਜਾਜ ਦੀ ਵੀ ਕਰ ਦਈਏ ਕਦੋਂ ਮਨ ਕਰਦਾ ਵੀ ਯਾਰ ਅੱਜ ਮੂਡ ਜਿਹਾ ਬਣ ਗਿਆ ਰੰਗੀਨ ਜਿਹਾ ਮਜਾਜ ਹੋਈਏ ਤੇ ਚਾਰ ਮਿੱਤਰ ਬੈਠਣ ਤੇ ਕਿਵੇਂ ਉਹ ਟਾਈਮ ਸਬੱਬ ਕਿਵੇਂ ਬਣਾਉਣੇ ਹੋ ਫਿਰ ਦੇਖੋ ਜੇ ਤੁਸੀਂ ਸਬੱਬ ਬਣਾਉਣਾ ਹੁੰਦਾ ਬਣ ਜਾਂਦਾ ਜੀ you just have to make it we want to make it so ਜਿਸ ਤਰ੍ਹਾਂ ਦੱਸਿਆ ਵੀ ਸਾਨੂੰ ਸ਼ੌਂਕ ਹੈਗਾ ਕਲਚਰ ਪ੍ਰੋਗਰਾਮਾਂ ਦਾ ਬਿਲਕੁਲ ਕਲਚਰ ਪ੍ਰੋਗਰਾਮ ਕਰਾਉਣ ਦਾ ਕਲਚਰ ਪ੍ਰੋਗਰਾਮ ਸੁਣਨ ਦਾ and in my ਸਮਝ ਦੇ ਹਿਸਾਬ ਨਾਲ your culture is very very important and we need to make sure you know we don't get behind our culture ਜੇ ਆਪਣੀ ਜਨਰੇਸ਼ਨ ਅਮਰੀਕਾ ਦੇ ਵਿੱਚ ਜਾਂ ਫੋਰਨ ਕੰਟਰੀ ਬਚਾਉਣੀ ਹੈ ਇਟ ਹੈਜ਼ ਟੂ ਬੀ ਵਿਦ ਕਲਚਰ ਨੀਡ ਟੂ ਬੀ ਵਿਦ ਕਲਚਰ ਐਂਡ ਫਿਰ ਥੋੜਾ ਧਰਮ ਆਊਗਾ ਨਾਲ so we do find some time and you know you have enough friends we have so we have evenings together and so a lot of time we go to the Punjabi movies now you know we go to the movies together and my wife and so we have that part of our entertainment and our grandkids come here they give us a lot of fun to do ਔਰ ਦੇਖੋ ਤੁਸੀਂ ਮੂਵੀਆਂ ਦੀ ਗੱਲ ਕੀਤੀ ਜਿਹੜਾ ਇਹ ਪ੍ਰੋਡਕਸ਼ਨ ਦੇ ਅੰਡਰ ਆਪਣਾ ਸ਼ੋਅ ਆਉਣਾ ਹੈ ਉਹ ਉਹੀ ਕੁੜੀ ਹੈ ਜਿਹੜੀ ਪੰਜਾਬੀ ਮੁਟਿਆਰ ਜੀ ਆਇਆਂ ਦੇ ਵਿੱਚ ਨਜ਼ਰ ਆਈ ਔਰ ਫਿਲਮਾਂ ਵਾਪਸ ਸ਼ੁਰੂ ਹੋਈਆਂ ਨੇ ਇਹ ਕਹਿ ਲਓ ਕ੍ਰੈਡਿਟ ਉਹਨਾਂ ਨੂੰ ਵੀ ਜਾਂਦਾ ਤੇ ਮੈਂ ਇੱਕ ਗੱਲ ਕਰਨੀ ਚਾਹੁੰਦਾ ਜਦੋਂ ਕਲਚਰ ਪ੍ਰੋਗਰਾਮ ਦੀ ਆਪਾਂ ਗੱਲ ਕੀਤੀ ਆ ਗੁਰਦਾਸ ਮਾਨ ਸਾਹਿਬ ਦੇ 14 ਸ਼ੋਅ ਇੱਥੇ ਹੋਏ ਆ ਬੇਕਰਸਫੀਲਡ ਦੇ ਵਿੱਚ keeping a team together of different you know variety of thinking perspectives ਉਹ ਫਿਰ ਕਿਵੇਂ ਬਣਾਉਣੇ ਹੋ ਉਹ ਗਠਨ ਕਿਵੇਂ ਬਣਦਾ because everybody thinks different yeah but
ਤੁਸੀਂ ਜੇ ਤਾਂ ਲਾਈਕ ਮਾਈਂਡਡ ਪੀਪਲ ਫਸਟ ਯੂ ਹੈਵ ਟੂ ਫਾਈਂਡ ਦ ਲਾਈਕ ਮਾਈਂਡਡ ਪੀਪਲ ਸੋਚ ਮਿਲਣੀ ਚਾਹੀਦੀ ਜੀ ਜੇ ਤੁਹਾਡੀ ਸੋਚ ਮਿਲਦੀ ਹੈ ਲਾਈਕ ਮਾਈਂਡਡ ਪੀਪਲ ਹੋਣ ਤੁਸੀਂ ਉਸ ਨੂੰ ਲੱਭ ਲੈਂਦੇ ਆ ਆਈ ਥਿੰਕ ਅਸੀਂ ਬੜੇ ਲੱਕੀ ਸੀ ਵੀ ਬੇਕਰਸਫੀਲਡ ਆ ਕੇ ਵੀ ਹੈਵ ਪੀਪਲ ਜਿਨ੍ਹਾਂ ਨਾਲ ਸਾਡੀ ਐਸੋਸੀਏਸ਼ਨ ਵੈਰੀ ਕਲੋਜ਼ ਐਸੋਸੀਏਸ਼ਨ ਹੈ ਵੈਰੀ ਲਾਈਕ ਮਾਈਂਡਡ ਸੋ ਅਸੀਂ ਇੱਕ ਦੂਜੇ ਦਾ ਕਹਿਣਾ ਮੰਨਦੇ ਹਾਂ ਅੱਜ ਵੀ ਉਹ ਸੰਗਠਨ ਕਾਇਮ ਹੈ ਉਹ ਸੰਗਠਨ ਪੂਰਾ ਕਾਇਮ ਇੱਕ ਦੂਜੇ ਕਹਿਣਾ ਮੰਗਦੇ ਆ ਇੱਕ ਦੂਜੇ ਨਾਲ ਬਹਿ ਕੇ ਗੱਲਬਾਤ ਕਰ ਲੈਂਦੇ ਆ ਵੀ ਜੇ ਆਪਾਂ ਪ੍ਰੋਗਰਾਮ ਕਰਾਉਣਾ ਇਹਦਾ ਆਪਾਂ ਨੂੰ ਵੀ ਕਿੱਦਾਂ ਕਰਨਾ ਚਾਹੀਦਾ ਵੀ ਇੰਨਾ ਚਿਰ ਕਰਦੇ ਰਹੇ ਆ ਜਾਂ ਇਹਦਾ ਆਪਣੀ ਕਮਿਊਨਿਟੀ ਦੇ ਆਉਣ ਵਾਲੀ ਕਮਿਊਨਿਟੀ ਤੇ ਕਿੱਦਾਂ ਇਹਦਾ ਅਸਰ ਪਊਗਾ ਜਾਂ ਕੀ ਵਾਟ ਵੀ ਵਿਲ ਗੇਨ ਫਰੋਮ ਦੈਟ ਤੇ ਆਪਾਂ ਕੰਪੀਟੀਸ਼ਨ ਦੀ ਗੱਲ ਕਰਦੇ ਜ਼ਿੰਦਗੀ ਦੇ ਵਿੱਚ ਬਹੁਤ ਵਾਰੀ ਦੇਖਣ ਨੂੰ ਮਿਲਦਾ ਫਾਰਮਿੰਗ ਦੇ ਵਿੱਚ ਕੰਪੀਟੀਸ਼ਨ ਆਮ ਸ਼ੋਰ देयर इज ਹੈਲਥੀ ਕੰਪੀਟੀਸ਼ਨ ਵੀ ਹੁੰਦਾ who does Paramjit Dosanjh compete with himself or other farmers 99% Paramjit Dosanjh compete with himself ਮੈਨੂੰ ਜੇ ਤੂੰ ਇਸ ਟਾਈਮ ਪੁੱਛੇ ਐਗਜ਼ੈਕਟਲੀ ਵੀ ਹਾਊ ਮਚ ਲੈਂਡ ਆਈ ਓਨ ਆਈ ਡੋਂਟ ਨੋ ਇਟ ਪਤਾ ਨਹੀਂ ਕਦੇ ਹਿਸਾਬ ਵੀ ਨਹੀਂ ਸੋਚਣਾ ਕਦੇ ਲਾਉਂਦੇ ਹੋਣਗੇ ਜੋ ਬਿੱਲ ਪੇ ਕਰਦੇ ਆ ਪਰ ਉੱਦਾਂ ਜੀ ਟੋਟਲ ਨੰਬਰ ਆਈ ਡੋਂਟ ਨੋ ਅੱਛਾ ਆਈ ਕੈਨ ਮੈਂ ਅਪਰੋਕਸੀਮੇਟਲੀ ਕੋਈ ਨੰਬਰ ਦੱਸ ਸਕਦਾ ਵੀ ਆਈ ਡੋਂਟ ਕੈਨ ਐਗਜ਼ੈਕਟ ਨੰਬਰ ਜੀ ਸੋ ਮੇਰਾ ਕਹਿੰਦਾ ਮਤਲਬ ਜੇ ਤੁਸੀਂ ਜਾਂ ਕੋਈ ਵੀ ਹੈ ਜਾਂ ਘਰ ਵਾ ਜਾਂ ਤੁਹਾਡੀ ਲੈਂਡ ਹੈ ਯੂ ਨੋ ਵਾਂਟ ਟੂ ਬੀ ਕੰਪੀਟ ਵਿਦ ਵੀ ਉਹ ਕੋਈ ਇੰਨੇ ਏਕੜ ਉਹ ਕੋਈ ਇੰਨੇ ਏਕੜ ਹੈ ਜੀ ਓਨਲੀ ਥਿੰਗ ਇਜ਼ ਆਪਣੀ ਚਾਲ ਚੱਲਣੀ ਆਪਣੀ ਚਾਲ ਨਾਲ ਤੁਰੇ ਚੱਲੋ ਜੀ ਪਰਮਾਤਮਾ ਤੁਹਾਨੂੰ ਲਿਆ ਕੇ ਦੇਈ ਜਾਂਦਾ ਉਹ ਚੀਜ਼ ਨੂੰ ਲੈ ਲਓ ਤੇ ਐਕਸੈਪਟ ਕਰ ਲਓ ਬਿਲਕੁਲ ਬਾਪੂ ਜੀ ਹਾਰਵੈਸਟਿੰਗ ਟਾਈਮ ਇੱਕ ਫਾਰਮਰ ਲਈ ਬੜਾ ਕਹਿ ਲਓ ਵਧੀਆ ਕ੍ਰਿਟੀਕਲ ਟਾਈਮ ਹੁੰਦਾ ਮੈਂ ਕਹਿ ਸਕਦਾ but it's also a fun time as well so how do you coordinate that time with different companies communication factor ਉਹ ਕਿੱਦਾਂ ਚੀਜ਼ਾਂ ਇਨਵੋਲਵ ਹੁੰਦੀਆਂ ਦੇਖੋ ਜੀ ਜਿਹੜਾ ਹਾਰਵੈਸਟ ਟਾਈਮ ਹੈ ਫਾਰਮ ਦੇ ਵਿੱਚ ਮੇਰੇ ਲਈ ਵੈਰੀ ਐਕਸਾਈਟਿੰਗ ਟਾਈਮ ਹੈ ਜੀ ਬਿਕਾਜ਼ ਸਾਡੇ ਮੇਰੀ ਜੋ ਸੇਫਟੀ ਮੀਟਿੰਗ ਵੀ ਤੁਸੀਂ ਬੰਦੇ ਨਾਲ ਮੈਂ ਬ੍ਰਦਰ ਦੇ ਨਾਲ ਸਾਡੀ ਮੀਟਿੰਗਸ ਹੈ ਸੋ ਉਹਨਾਂ ਨੂੰ ਇਹੀ ਦੱਸਦਾ ਵੀ ਇੱਕ ਟਾਈਮ ਹੈ ਜਿਹਦੇ ਵਿੱਚ ਐਵਰੀਬਾਡੀ ਸ਼ੁੱਡ ਬੀ ਹੈਪੀ ਐਂਡ ਐਕਸਾਈਟਿਡ ਜੀ ਬਿਕਾਜ਼ ਯੂਜੂਅਲੀ ਹਾਰਵੈਸਟਿੰਗ ਟਾਈਮ ਦੇ ਵਿੱਚ ਤੁਹਾਡੇ ਐਕਸਟਰਾ ਆਵਰਸ ਕੰਮ ਕਰਨੇ ਆ ਐਕਸਟਰਾ ਟਾਈਮ ਹੁੰਦਾ ਜੀ ਸੋ ਵੀ ਹੈਵ ਲੋਟ ਆਫ ਫਰੈਸ਼ ਗ੍ਰੇਪਸ so we start early harvest maybe into June so we have the marketing guy one side the box guy this side and the bag side this guy and the trucking guy has to do the trucking how many people we need to harvest so it's really a lot of my time goes a lot more what to pick when to pick what kind of a box to pick and how many people we need so it's ਇਹਦਾ ਗ੍ਰੇਪਾਂ ਦਾ ਜਦੋਂ ਬਦਾਮਾਂ ਦਾ ਹੈਗਾ ਬਦਾਮਾਂ ਦਾ ਹਾਰਵੈਸਟ ਟਾਈਮ ਹੁੰਦਾ lot of mechanical shaking ਹੈ so lot of planning when to cut the water off how many to shake how many days the arm is going to be on the ground to before we pick it up so it always has all those different factors so we have to look at the plant what it needs some water at the same time we pick almonds so it's and the soggy ਦਾ ਜਿਹੜਾ soggy ਦਾ ਹੈਗਾ we have to put soggy on the ground drying soggy ਦੀ ਹਾਰਵੈਸਟ ਦੇ ਵਿੱਚ ਬਹੁਤ ਜ਼ਿਆਦਾ ਲੇਬਰ ਦੀ ਲੋੜ ਪੈਂਦੀ ਹੈ ਬਿਕਾਜ਼ ਜਿਹੜੇ ਗ੍ਰੇਪ ਤੋੜ ਕੇ ਉਹ ਪੇਪਰ ਤੇ ਟਰੇ ਤੇ ਪਾ ਕੇ ਡਰਾਈ ਕਰਨੇ ਪੈਂਦੇ ਆ ਉਹਦੇ ਵਿੱਚ ਤੁਹਾਡਾ ਵੈਦਰ ਨਾਲ ਬਹੁਤ ਵੱਡਾ ਕਨੈਕਸ਼ਨ ਹੈ ਬਿਕਾਜ਼ ਰੇਨ ਤਾਂ ਨਹੀਂ ਆ ਰਹੀ ਹਵਾ ਤਾਂ ਨਹੀਂ ਸੋ ਯੂ ਲੁੱਕ ਐਟ ਦ ਵੈਦਰ ਐਵਰੀ ਡੇ ਸੋ ਯੂ ਕੋਡ ਹਾਊ ਮੈਨੀ ਡੇਜ਼ ਨੀਡ ਟੂ ਡਰਾਈ ਐਂਡ ਵੈਨ ਯੂ ਵਾਂਟ ਟੂ ਪਿਕ ਇਟ ਅਪ so all this time it starts in June we probably end up in end of October harvesting time so I mean another question ਜਿਹੜਾ ਇੱਕ ਡੇ ਹੈ ਇੱਕ ਫਾਰਮਰ ਦਾ during harvesting time or non-harvesting time how many hours does your day consist of I know because businessman never sleeps you already mentioned that earlier business like in agriculture the day mostly start like 6 o'clock in the morning and all our people start 6 o'clock we end up maybe 6 o'clock 6 to 6 6 to 6 10-12 hours is most of the days are there and but you know it's ਕਦੇ ਫੀਲ ਨਹੀਂ ਹੋਇਆ ਵੀ ਇੰਨੇ ਘੰਟੇ ਹੋ ਗਏ ਬਿਕਾਜ਼ ਯੂ ਲਾਈਕ ਵਾਟ ਯੂ ਡੂਇੰਗ ਯੂ ਹੈਵਿੰਗ ਫਨ ਤੇ ਜਾਂਦੇ ਜਾਂਦੇ ਬਾਪੂ ਜੀ ਕੀ ਮੈਸੇਜ ਦੇਣਾ ਚਾਹੁੰਦੇ ਪਰਸਨਲੀ ਆਈ ਵਾਂਟ ਟੂ ਥੈਂਕ ਯੂ ਫॉर ਮੇਕਿੰਗ ਦੈਟ ਟਾਈਮ ਆਈਵ ਆਲਵੇਸ ਸਿੰਸ 92 ਆਈ ਮੈਟ ਯੂ 30 ਸਾਲ ਹੋ ਗਏ ਨੇ ਆਪਣੀ ਯਾਰੀ ਦੋਸਤੀ ਨੂੰ ਮੈਂ ਕਹਿ ਸਕਦਾ ਔਰ ਹਮੇਸ਼ਾ ਤੁਸੀਂ ਥਾਪੜਾ ਦਿੰਦੇ ਹੋ ਬਾਪੂ ਦਾ ਅੱਜ ਕੋਲ ਹੈ ਨਹੀਂ ਪਰ ਬਾਪੂ ਦਸਾਂਝ ਅੱਜ ਨਾਲ ਹਮੇਸ਼ਾ ਹੁੰਦੇ ਨੇ ਔਰ ਮੈਂ ਆਡੀਅנס ਨੂੰ ਦੱਸਣਾ ਚਾਹੁੰਦਾ ਕਿ ਮੈਨੂੰ ਕਦੇ ਵੀ ਇਹਨਾਂ ਨੇ ਡਾਊਨ ਨਹੀਂ ਮਹਿਸੂਸ ਹੋਣ ਦਿੱਤਾ ਕਹਿੰਦੇ ਕੋਈ ਨਹੀਂ ਬਾਪੂ ਹੈ ਨਹੀਂ ਪਰ ਬਾਪੂ ਤੇਰੇ ਨਾਲ ਹੀ ਆ ਜਾਂਦੇ ਜਾਂਦੇ ਬਾਪੂ ਜੀ ਕੀ ਮੈਸੇਜ ਦਿੰਦੇ ਹੋ ਆਪਣੇ ਪੰਜਾਬੀ ਭਾਈਚਾਰੇ ਨੂੰ ਕਮਿਊਨਿਟੀ ਨੂੰ ਮੈਂ ਸਾਰੇ ਪੰਜਾਬੀ ਭਾਈਚਾਰੇ ਨੂੰ ਪਹਿਲਾਂ ਸਾਰਿਆਂ ਨੂੰ ਪ੍ਰੇਮ ਭਰੀ ਸਤਿ ਸ਼੍ਰੀ ਅਕਾਲ ਕਹਿਣਾ ਕਿ ਮੈਨੂੰ ਅਪਰਚੂਨਿਟੀ ਮਿਲੀ ਹੈ ਕਿ ਇਹ ਐਪੀਸੋਡ ਸਨੀ ਦੇ ਨਾਲ ਕਰਨ ਨੂੰ ਐਂਡ ਸਨੀ ਹਮੇਸ਼ਾ ਹੀ ਬਹੁਤ ਰਿਸਪੈਕਟਫੁਲ ਮੁੰਡਾ ਹੈ ਐਂਡ ਹਮੇਸ਼ਾ ਇਹ ਜੋ ਵੀ ਉਹਨੂੰ ਕਿਹਾ ਸਾਡਾ ਨੇ ਕਹਿਣਾ ਮੰਨਿਆ ਐਂਡ ਵੈਰੀ ਹਾਰਡ ਵਰਕਿੰਗ ਟੇਕਿੰਗ ਕੇਅਰ ਦਾ ਫੈਮਿਲੀ ਇਹਨਾਂ ਦਾ ਫਾਦਰ ਵੀ ਮੇਰਾ ਬਹੁਤ ਚੰਗਾ ਦੋਸਤ ਹੁੰਦਾ ਸੀ ਮੈਂ ਤਾਂ ਇਹੀ ਪੰਜਾਬੀਆਂ ਨੂੰ ਕਹਿਣਾ ਮੰਗਦਾ ਵੀ ਆਪਾਂ ਨੂੰ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ ਐਂਡ ਜੋ ਕਿ ਸਾਨੂੰ ਮਿਲਿਆ ਹੈਗਾ ਉਹਦਾ ਧੰਨਵਾਦ ਕਰਕੇ
ਜੇ ਹਾਰਡ ਕੰਮ ਇੰਨਾ ਕੰਮ ਕਰਨਾ ਨਹੀਂ ਮਿਲਦਾ ਹੋਰ ਹਾਰਡ ਕਰ ਲਈਏ ਜੀ ਸੋ ਬੀ ਐਨ ਓਨੈਸਟ ਐਂਡ ਟਰੂਥਫੁਲ ਐਂਡ ਲਵੇਬਲ ਸੋ if we can follow these 3-4 things I think ਅਸੀਂ ਭਾਈਚਾਰੇ ਦੇ ਵਿੱਚ ਪਿਆਰ ਵਧਾ ਸਕਦੇ ਹਾਂ ਐਂਡ ਭਾਈਚਾਰਾ ਤਰੱਕੀ ਵੀ ਕਰ ਸਕਦਾ ਸੋ ਮੇਰੀ ਅਗੇਨ ਸਾਰੇ ਪੰਜਾਬੀਆਂ ਨੂੰ ਸਾਰਿਆਂ ਨੂੰ ਪ੍ਰੇਮ ਭਰੀ ਸਤਿ ਸ਼੍ਰੀ ਅਕਾਲ ਦੋਸਤੋ ਇਹ ਸਨ ਸਾਡੇ ਬਾਪੂ ਜੀ ਰਿਸਪੈਕਟਡ ਪਰਮਜੀਤ ਦੋਸਾਂਝ ਸਾਹਿਬ ਦ ਵੈਲ ਨੋਨ ਰਿਨਾਊਂਡ ਫਾਰਮਰ ਜਿਨ੍ਹਾਂ ਨੇ ਬਹੁਤ ਅੱਛੀਆਂ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ ਯੰਗ ਫਾਰਮਰਸ ਨੂੰ ਐਡਵਾਈਸ ਵੀ ਦਿੱਤੀ ਆ ਆਪਣੇ ਸਟਰਗਲ ਵੀ ਸਾਂਝੀਆਂ ਕੀਤੀਆਂ ਨੇ ਮਿਲਾਂਗੇ ਅਗਲੇ ਹਫਤੇ ਇੱਕ ਹੋਰ ਨਵੇਂ ਨਕੋਟ ਐਪੀਸੋਡ ਦੇ ਨਾਲ ਪ੍ਰੋਗਰਾਮ ਫੇਸ ਟੂ ਫੇਸ ਵਿੱਚ ਅੰਡਰ ਕਿਮੀ ਵਰਮਾ ਪ੍ਰੋਡਕਸ਼ਨਸ ਤਦ ਤੱਕ ਦੇ ਲਈ ਮੈਂ ਇਜਾਜ਼ਤ ਲੈਣਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਬਹੁਤ ਹੀ ਚੰਗਾ ਲੱਗਿਆ ਉਹਦੇ ਦੀ ਗੱਲਾਂ ਸੁਣ ਕੇ ਸਿੱਖਣ ਦੀ ਗੱਲ ਇਹ ਹੈ ਕਿ ਉਹਨਾਂ ਤੋਂ ਇਹ ਪਤਾ ਲੱਗਦਾ ਕਿ ਸਭ ਤੋਂ ਇੰਪੋਰਟੈਂਟ ਚੀਜ਼ ਤੁਸੀਂ ਜ਼ਿੰਦਗੀ 'ਚ ਕੁਛ ਵੀ ਕਰੋ ਬਹੁਤ ਇੰਪੋਰਟੈਂਟ ਹੈ ਕਿ ਤੁਹਾਡੇ 'ਚ ਸਿੱਖਣ ਦੀ ਚਾਹਤ ਹੋਵੇ ਤੁਹਾਡੇ 'ਚ ਬਹੁਤ ਜ਼ਿਆਦਾ ਚਾਹਤ ਹੋਵੇ ਤੁਸੀਂ ਸਿੱਖਣਾ ਹੀ ਸਿੱਖਣਾ ਵਾ ਫਿਰ ਕਾਮਯਾਬੀ ਤੁਹਾਡੇ ਨਾਲ ਹੈ ਅਤੇ ਦੂਜਾ ਮੈਨੂੰ ਇਹ ਗੱਲ ਬਹੁਤ ਅੱਛੀ ਲੱਗੀ ਉਹਨਾਂ ਨੇ ਕਿਹਾ ਕਿ ਬਈ ਫੈਮਿਲੀ ਨਾਲ ਰੱਖਣੀ ਬਹੁਤ ਜ਼ਰੂਰੀ ਹੈ ਫੈਮਿਲੀ ਨੂੰ ਸਟਰੋਂਗ ਟੁਗੇਦਰ ਰੱਖਣਾ ਬਹੁਤ ਹੀ ਇੰਪੋਰਟੈਂਟ ਹੈ ਬਿਕੋਜ਼ ਉਹਦੇ ਨਾਲ ਤੁਹਾਡੀ ਤਰੱਕੀ ਦਿਨ ਦੁੱਗਣੀ ਰਾਤ ਚੌਗਣੀ ਹੋ ਜਾਂਦੀ ਹੈ ਜੇ ਤੁਹਾਡਾ ਪਰਿਵਾਰ ਤੁਹਾਡੇ ਨਾਲ ਹੈ ਬਹੁਤ ਚੰਗੀਆਂ ਗੱਲਾਂ ਨੇ ਜੀ ਦੋਸਾਂਝ ਜੀ ਔਰ ਦੂਜਾ ਹਾਰਡ ਵਰਕ ਅਤੇ ਮਿਹਨਤ ਔਰ ਸਾਲਾਂ ਦੀ ਸਟਰਗਲ ਇਹ ਤਾਂ ਨਾਲ ਰਹਿਣੀਆਂ ਨੇ ਚੰਗਾ ਜੀ ਅਗਲੀ ਵਾਰ ਮਿਲਦੇ ਹਾਂ ਇੱਕ ਹੋਰ ਬਹੁਤ ਹੀ ਕਾਮਯਾਬ ਸ਼ਖਸੀਅਤ ਦੇ ਨਾਲ ਬਾਏ